हाँ जी भाजी, मैं ना एक्चुअली सफाई करके ना बाहर पानी डोलती पई सी, ते उन्हां सामने साडे नाल एक घर छड के रहिंदी लेडीज, की नाम की है उन्होंने, हाउस उन्हां दा सुमन नंबर की है उन्होंने, 90। की हाँ गल हुई जी, ते ओह ना डोगी सीगे, एक जाने के गली दी डोगी है, ते उन्हें बच्चे दित्ते सीगे, 10 सीगे ते 6 रह गए, ते 6 नूं उन्हां ने की कीता कि डोगी उत्ते ना पानी मिर्चा पाइयां, मिर्चा पाइया, ते मैं सफाई सफुई करके अंदर आ गई। जो मैं देखिया भी बच्चे बोर होंदे पे आ, फिर मैं जो जाके देखिया तो बच्चों उत्ते काफ़ी अखा दे विच ते मुँह दे विच भी मिर्चा सीगियां, उसकी जीभ पे भी मिर्चा सीगियां। तो मैं उन्होंने पूछा, मैं कहा तू एदा क्यों किया, तो कहती मैं अपनी क्यारी च पाइया, मेरी क्यारी च क्यों बिंदे हैं। मैं कहा भी इदा बिज, यानी कि इन्हों की पता, बेजबान बच्चे, इन्होंने की पता, नाल निके निके, उन्होंने अखा भी नहीं चंगी तरह प्रोपरली खुलियां। तो कहते कि एक, मैं कहा भी देखो अज जो बच्चे ने इदा करते, कल नू इंसान इंसान एक बच्चे नाल इदा बेजवान नाल करे ते तेना पता नहीं की होना है ना। कहिंदी कोई गल नहीं, कहिंदी मैं नहीं मरन तो कहिंदी डरदी। फिर मैं बच्चे नू 2-3 वारी पानी नाल, साफ पानी नाल नहलाया, ते बच्चे नू पानी पूनी पिलाया, दुध दुध पिलाया, ते तकरीबन 4 बच्चे आ जिहड़े बिल्कुल ही अध मरे हुए पे, 2 बच्चे आ, 2 बच्चे आ कोल मेरे बैठे आ, ये सही है, ते 4 बच्चे ਤੁਹਾਨੂੰ बिल्कुल ਕਿਵੇਂ ही। ਪਤਾ ਲੱਗਾ ਕਿ ਉਹ ਲੇਡੀਜ਼ ਵੱਲੋਂ ਹੀ ਪਾਣੀ ਪਾਇਆ ਗਿਆ ਸੀਗਾ ਮਿੱਠਾ ਵਾਲਾ? एक्चुअली पहला भी बच्चे इसे डोगी दे हुए सके, ते इन्हें बच्चे मारे सके, ते ये बच्चों नाल बहुत खार खाती है कि असं अंदर हुन्ने आ, सानू पता लगता है कि ये कोठे तो साढ़े भी एक डोगी हैगा घर, असं उपर जो टैरस से जाने उन्होंने लैके, तो असं उपर मैं देखती हूँ कि कई बार बच्चों के उपर खड़ के पानी डोल दी है, बच्चों के निके निक्या के, कभी बच्चों के पत्थर मार दी आ, कभी कुछ मार दी आ, तो मैनू श्योर आ कि मैं कि उन्होंने मिर्चा पाइया है। कोई सीसीटीवी फुटेज भी तुहाडे कोल हाँ आई जी है हैगी है जी, की हैगा कि उसी वो वीडियो दे विच विच? ये आ कि ये लेडीज आँदी है, ये हाथ च मिर्चा फड़िया है, तो पानी की बाल्टी फड़ी हुई है, पहला मिर्चा उपर सटदी है, फिर पानी उपर सटदी है, तो जाने की मानती है कि मैं मिर्चा पाई है। इस संबंधी तुसी कोई पुलिस स्टेशन दे विच या किसी एनजीओ ने संपर्क कीता है हाँ जी, मेरे बेटे ने कंप्लेन लिखवाई हुई है। ते की कहना उहनां दा? हाँ जी, वो आऊंगे यानी आके देखते हैं, जाने की मौके का जो भी है। ਇੱਥੇ ਕਿਸੇ ਲੇਡੀ ਨੇ ਛੋਟੇ ਛੋਟੇ ਬੱਚੇ ਸੀ ਉਹਨਾਂ ਉੱਤੇ ਗਰਮ ਪਾਣੀ ਦੇ ਵਿੱਚ ਮਿਰਚਾਂ ਘੋਲ ਕੇ ਉਹਦੇ ਉੱਤੇ ਪਾ ਦਿੱਤੀਆਂ ਗਈਆਂ। ਬਹੁਤ ਜ਼ਿਆਦਾ ਕਰੂਲਟੀ ਕੀਤੀ ਹੈ। ਸਾਡੀ ਐਸੋਸੀਏਸ਼ਨ ਇਹ ਬਰਦਾਸ਼ਤ ਕਦੀ ਨਹੀਂ ਕਰੇਗੀ। ਇਸ ਕਰਕੇ ਅਸੀਂ ਸਾਰੀ ਆਰਗੇਨਾਈਜੇਸ਼ਨ ਇਕੱਠੀ ਹੋ ਕੇ ਆਏ ਹਾਂ। ਅਸੀਂ ਇੱਥੇ ਕਾਨੂੰਨੀ ਕਾਰਵਾਈ ਚਾਹੁੰਦੇ ਹਾਂ ਕਿ ਇੱਦਾਂ ਦਾ ਕੰਮ ਮੁੜ ਕੇ ਕਦੇ ਨਾ ਹੋਵੇ। ਇਹ ਕਿਹੜਾ ਏਰੀਆ ਹੈਗਾ, ਤੁਸੀਂ ਕਿਹੜੀ ਜਗ੍ਹਾ ਤੋਂ ਤੁਹਾਡੀ ਐਨਜੀਓ ਹੈਗੀ ਹੈ? ਇਹਨਾਂ ਨਾਲ ਗੱਲ ਕਰੀ। ਸਤਿ ਸ਼੍ਰੀ ਅਕਾਲ ਜੀ, ਅਸੀਂ ਅੱਜ ਜੀ ਕੈਨਾਈਨ ਵੈਲਫੇਅਰ ਆਰਗੇਨਾਈਜੇਸ਼ਨ ਪੰਜਾਬ ਵੱਲੋਂ ਸਾਰੇ ਇੱਥੇ ਇਕੱਠ ਕੀਤਾ ਹੈ। ਅਸੀਂ ਜਿੱਦਾਂ ਕਿ ਦੇਖ ਰਹੇ ਹਾਂ, ਇਹ ਸੋਡਲ ਏਰੀਆ ਪੈਂਦਾ ਜੀ, ਸੋਡਲ ਦੇ ਕੋਲ ਦੁਸਹਿਰਾ ਗਰਾਊਂਡ ਹੈ, ਦੁਸਹਿਰਾ ਗਰਾਊਂਡ ਦੇ ਵਿੱਚ ਇਹ ਪਾਰਕ ਪੈਂਦਾ ਜਿਹੜਾ ਮੇਨ ਦੁਸਹਿਰਾ ਗਰਾਊਂਡ ਦਾ ਪਾਰਕ ਹੈ। ਉਹਦੇ 'ਚ ਇੱਕ ਕੁੱਤੀ ਨੇ 6 ਸਟੀਟ ਜਿਹੜੇ ਸਟੇਟ ਡੌਗ ਸੀਗੇ, ਗਲੀ ਦੇ ਬੱਚੇ ਸੀਗੇ, ਉਹ ਬੱਚੇ ਦਿੱਤੇ ਆ ਉਹਨੇ, ਅਤੇ ਜਿਨ੍ਹਾਂ ਨੂੰ ਕਿ ਇੱਕ ਲੇਡੀ ਨੇ ਬਹੁਤ ਹੀ ਗਲਤ ਵਿਹਾਰ ਦੇ ਕਾਰਨ, ਕਿ ਸਿਰਫ ਉਹ ਛੋਟੇ ਛੋਟੇ ਬੱਚੇ ਕਿਆਰੀਆਂ 'ਚ ਖੇਡਦੇ ਸੀ, ਜਿਹਦਾ ਉਹਨਾਂ ਨੂੰ ਇਤਰਾਜ਼ ਸੀ, ਅਤੇ ਉਹਨਾਂ ਨੇ ਇੱਕ ਗਰਮ ਪਾਣੀ ਕਰਕੇ ਉਹਦੇ 'ਚ ਮਿਰਚਾਂ ਪਾ ਕੇ ਬੱਚਿਆਂ 'ਤੇ ਪਾ ਦਿੱਤੀਆਂ। ਇੱਕ ਆਪਣਾ ਉਹਨਾਂ ਨੇ ਕ੍ਰੁਐਲਟੀ ਐਕਟ ਕੀਤਾ, ਇੱਕ ਗਲਤ ਚੀਜ਼ ਕੀਤੀ ਹੈ ਜੋ ਮਿਸਬਿਹੇਵ ਹੋਇਆ ਬੱਚਿਆਂ 'ਤੇ, ਜਿਹਦੇ ਕਾਰਨ ਸ਼ਾਇਦ ਜਿੱਥੇ ਤੱਕ ਸਾਨੂੰ ਪਤਾ ਲੱਗਾ 4 ਬੱਚੇ ਮਰ ਵੀ ਚੁੱਕੇ ਨੇ, ਕਿਉਂਕਿ ਇੱਕ ਮਿਰਚਾਂ ਇੱਕ ਸਹਿਣ ਜੋਗੀ ਚੀਜ਼ ਨਹੀਂ ਹੈਗੀ, ਗਲਤ ਚੀਜ਼ ਹੈ। ਅਤੇ ਅਸੀਂ ਉਹਦੇ ਵਿਸ਼ੇ ਦੇ ਵਿੱਚ ਅੱਜ ਸਾਰੇ ਇਕੱਠੇ ਹੋਏ ਹਾਂ। ਅਸੀਂ ਲੇਡੀਜ਼ ਦੇ ਨਾਲ ਵੀ ਗੱਲ ਕਰਾਂਗੇ ਕਿ ਐਸਾ ਕਿਆ ਉਹਨਾਂ ਤੋਂ ਗੁਨਾਹ ਹੋ ਗਿਆ ਛੋਟੇ ਛੋਟੇ ਬੱਚਿਆਂ ਤੋਂ, ਕਿ ਉਹਨਾਂ ਨੇ ਉਹ ਛੋਟੇ ਬੱਚਿਆਂ ਨੂੰ ਮਾਰ ਦਿੱਤਾ, ਐਡੀ ਵੱਡੀ ਕੀ ਉਹਨਾਂ ਤੋਂ ਗਲਤੀ ਹੋ ਗਈ। ਅਸੀਂ ਉਸ ਵਿਸ਼ੇ 'ਚ ਉਹਨਾਂ ਨਾਲ ਵੀ ਗੱਲ ਕਰਾਂਗੇ, ਅਤੇ ਅਸੀਂ ਬਾਕੀ ਪ੍ਰਸ਼ਾਸਨ ਨੂੰ ਵੀ ਇਹ ਮੰਗ ਕਰਾਂਗੇ ਕਿ ਤੁਹਾਡੇ ਮੀਡੀਆ ਕਰਮੀਆਂ ਦੇ ਥਰੂ ਕਿ ਜੋ ਬੰਦੀ ਕਾਰਵਾਈ ਹੈ ਉਹ ਇਹਨਾਂ 'ਤੇ ਜ਼ਰੂਰ ਕੀਤੀ ਜਾਵੇ। ਦੁਖੀ ਭੈਣ ਭਰਾਵਾਂ ਦੇ ਮਸੀਹਾ, ਪੰਜਾਬ ਦੇ ਮਸ਼ਹੂਰ ਜੋਤਿਸ਼, 50 ਸਾਲਾਂ ਦਾ ਮਹਾਨ ਤਜਰਬਾ, ਸਵਾਮੀ ਸ਼ੁਕਰਾਚਾਰੀਆ, ਮਾਂ ਕਾਲੀ ਉਪਾਸਕ, ਤਾਂਤਰਿਕ ਵਿਧੀ ਨਾਲ ਪਾਓ 100% ਗਾਰੰਟੀ ਨਾਲ ਹਰ ਪਰੇਸ਼ਾਨੀ ਦਾ ਹੱਲ, ਪਤੀ ਪਤਨੀ 'ਚ ਝਗੜਾ, ਪ੍ਰੇਮ ਵਿਆਹ 'ਚ ਰੁਕਾਵਟ, ਸੌਧਨ ਦੁਸ਼ਮਣ ਦਾ ਖਾਤਮਾ, ਵਿਦੇਸ਼ 'ਚ ਪੱਕਾ ਹੋਣਾ, ਕੀਤਾ ਕਿਰਾਇਆ, ਗੁਪਤ ਵਸ਼ੀਕਰਨ ਕਰਾਓ, ਰੁੱਸੇ ਪ੍ਰੇਮੀ ਪ੍ਰੇਮਿਕਾ ਨੂੰ ਆਪਣੇ ਬਸ 'ਚ ਕਰੋ, ਲਾਟਰੀ ਨੰਬਰ ਪਾਓ ਭਾਵੇਂ 649 ਹੋਵੇ ਜਾਂ ਲੁੱਟੋ ਮੈਕਸ, ਪਿਆਰ 'ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ, ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ, ਸੰਪਰਕ ਕਰੋ 98 729 0 14 31।